हाँ जी फिर गुड मॉर्निंग, की हाल चाल ते सारे दे? उम्मीद है सारे जने ठीक हो गए। तो अज का दिन थोड़ा जहा लिए जल्दी जल्दी वाला स्टार्ट होया क्योंकि अब बहुत सारे काम है। जो मम्मी इतने साड़ी मम्मी गुड मॉर्निंग, मम्मी इतने हरजीली रोटी ला रही है तो मैं ना तो कि तैयार हो चुका जसमीन नाली तुम्हें पी है। तो आप पहले गुरुद्वारा जाके मत्था टेक आईए फिर कि तुम दिखाने की वर्कशॉप से काम चल रहा आप की दो दिन तो लेट नाइट आप हरजी और मैं नाल भाजी होनी साढ़े मिलके आप की काम किया दिखाने पहले अब तुम तो फिर अगे की कार्रवाई अ दिन की स्टार्ट कर रहे हैं। हाले अरनास सुती हुई है, दो तीन बार रुटी है फिर सो जाती चक्के तो यह काम चल रहा हाले इतने तो बंद किया। तुम कुछ कुछ जजमेंट हो रहा है थली चलते हैं क्योंकि शीशा बहुत गंदा पाया उस पासों क्योंकि मिट्टी मुट्टी बहुत आती है तो करके तो आप इतों की ऑफिस इतने शिफ्ट कर रहे हैं। तो आप खड्डा दो दिन आप खड्डा किया शाम शाम सारे जने मिल के इतने ऑफिस शिफ्ट कर लग गया आप। डैडी मैनू उ खड़ा करके वेखे कि हाँ हूँ तो नहीं सिर टच हों क्योंकि पहले फर्श इतने से इतने सिर टच हो रहा सा हूँ आराम ना आखो। हाँ जी हूँ कि निशान लाना अच्छा मलाई कोफ्ते ना खा के एक परांठा मजा ही आ गया। मम्मी ली नहीं बची मम्मी मम्मा मैं तो टेस्ट भी नहीं देखा। मम्मी ने टेस्ट भी नहीं देखी एक को बुरकी दी हूं मम्मी नु क्योंकि मम्मी राती रोटी खांदे नहीं है मम्मी ली बची नहीं बड़ा स्वाद। आपा की टाइम हो गया 12 बज गए आपा मत्था टेका आया हूं आके आपा खादी रोटी हूं आपा पीवांगे चाह है भी चाह दा ऐसी रकाई रह गए नान वाले बहुत वधिया बनी सी व्हाइट ग्रेवी वाला मलाई कोफ्ता होए मजेदार। हाँ जी तो चिकी खाना कई चीजी चीजी खा रहे हो तुसी खा लो जी खा ग्रेवी वाला चिकन भी बहुत स्वाद बने। हाँ चलो ना आप चाह पी लिए फिर सिर्फ जीत रह गया। जीत थले शॉप ते है गया शॉप ते काम चल रहा है थले पता नहीं तुहानू मॉर्निंग जीत ने दिखाया कि नहीं ते हुण चाह पी के उन्होंने फोन कर दे उन्होंने भी रोटी दे के फ्री हो जाइए फिर लंच च अज आप आलू मेथी बनावांगे फटाफट। आप कुकर च बना लैने बिना प्याज दे आलू मेथी फटाफट वह बना लाँगे तो फिर आप लंच की तैयारी करांगे। हजे तो अपना ब्रेकफास्ट एक ही रोटी खाधी है मैं ताकि मैं लंच तक भुख लग जाए क्योंकि आलू मेथी भी मेरी बहुत ज़्यादा फेवरेट है मैं छड्ड नहीं सकती। नहीं मैं एक ही रोटी खाधी एक परौंठा बनाया सी मैं एक ही खाधा तो क्योंकि अजे तो 12 ही बजे आ 3 घंटे बाद तो एक परौंठा तो पच ही जाऊगा 3 बजे 3:30 बजे तक भुख लग जाएगी फिर आलू मेथी नाल रोटी खा लाँगी क्योंकि वो मैं किसी कीमत पर नहीं छड़ सकती। मैं बड़ी पसंद आलू मेथी मैं 3 टाइम दे दो दिन लगातार दे दो मैं खा लाँगी। क्या खाने के लिए बैठ रहे हो? एक बुरकी। मम्मी ने खाली प्लेट च एक बुरकी खा ली हले नहीं भले बंद ही पई है मेरी रोटी वेट करो सबर रखो जरा तेरे जान दे रही है मेरा लहू पी रही है। ओए तू दादी दा लहू पी नहीं है सवेर तो लेके शाम तक मैंने टिकन नहीं देंदी अपनी मर्जी ना बिठांदी अपनी मर्जी ना करे करांदी है सब कुछ आदी मर्जी दे नाल हुंदा मेरी लाइफ ते एदा कब्जा हो गया। अनास कौर है ना फिर अनास कौर जी सत श्री अकाल जी चल रही हां बोले शो निहाल आलू मेथी बन रही है आटा आप गुन लिया आ देखो ते मम्मी बना रही है अरनास लिए प्रसाद क्योंकि अरनास कहती मैं खाना प्रसाद तो बेडशीट वगैरह भी बिछा ली सी ते अपन न्यू बेडशीट बिछाई है। ए बेडशीट नवी बेडशीट है अच पहली बार बिछाई है लेकिन उस तो पहले अब बहुत ज़्यादा मतलब कहते हैं ना वधिया आ क्योंकि अ जिते साडे बाबा जी का जो आप महाराजी घर लैके आए थे अरनास के बड़े तो बाबा जी के स्थान पर उत्थे थले बिछाई गई सी इस करके साफ सी नवी सी आप नहीं तो उत्थे मम्मी कहते नहीं धोनी क्योंकि बाबा जी के स्थान पर बिछाई सी सो आप इदा ही बिछाई है बैड ते सुन लग रही ना बेडशीट डार्क कलर है नाले छेती गंदा नहीं हुंदा ते अरनास अपने दादू कोल बैठे वो देखो दादू लेटे हुए अरनास भी अरनास थले उधरन की तैयारी चल रही। चलन मम्मी प्रसाद बना ले फिर आप फुलके बनाने लंच रेडी कर दें तो फिर मैं तो हजे हमने ही खाई है 12 बजे अजे एक बजा तो मम्मी हम खाएगी खाली मम्मी पर लंच फुलके सारे लिए बना के रख दें। हाँ की लैना तुसी की खाना तुसी चिजी प्रसाद खाना अच्छा तो एडी कसैमी खा तो हुई तू है चकेगी तेनू दादी ते फिर बनाएंगी किद्दा दादी। चलो जी मम्मी ने प्रसाद बना लिया हुण आपां फटाफट रोटी बना लो। अरु की कर रहे हो है अरु की कर रहे हो रोटी खवा रहे हो दादी नू सारा मूल पेड़ता दादी का वो देखो मम्मी का रोटी खाना आराम किया इन्हें
ਆਂਦੀ ਵੀ ਨਹੀਂ ਕਿਸੇ ਕੋਲ ਨਹੀਂ ਕਹਿੰਦੀ ਮੈਂ ਖਵਾਵਾਂਗੀ ਓ ਓ ਹੋ ਚਾਹ ਅਬ ਮੈਂ ਬਣਾਉਂਗੀ ਆਪਣੇ ਲਈ ਕੁਛ ਕੀ ਬੇਸਨ ਦਾ ਆਹ ਕੀ ਹੁੰਦਾ ਮੰਮੀ ਆਹ ਕੀ ਬਣਾਉਂਗੇ ਆਹ ਆਹ ਬਣਾਉਂਗੇ ਆਪਾਂ ਨਵੀਂ ਡਿਸ਼ ਲੈ ਕੇ ਆ ਰਿਹਾ ਆਹ ਆਹ ਠੀਕ ਹੈ ਖਾ ਕੇ ਕਰਾਂਗੀ ਆਹ ਓ ਖੁਸ਼ ਮਾਰੀ ਫੁਸ ਆ ਸਾਡੀ ਲਾਈਟ ਪਤਾ ਨਹੀਂ ਕਿਉਂ ਡਿਮ ਹੋ ਰਹੀ ਆ ਸਮਝ ਨਹੀਂ ਆ ਰਿਹਾ 5 ਵਜ ਗਿਆ ਔਰ ਨਾਸ ਪਹਿਲੇ ਮੰਮੀ ਕੋਲ ਸੁੱਤੀ ਸੀ ਮੰਮੀ ਉੱਠ ਕੇ ਆਈ ਤੇ ਮੇਰੇ ਕੋਲ ਆ ਗਈ ਮੈਂ ਉੱਠ ਕੇ ਆਈ ਤਾਂ ਫੇਰ ਉੱਠ ਗਈ ਸੀ ਫਿਰ ਦੁਬਾਰਾ ਸਵਾ ਕੇ ਆਈ ਹਾਂ ਹੁਣ ਤੇ ਹੁਣ ਨਾਓ ਇਟਸ ਟੀ ਟਾਈਮ ਆ ਸਾਡੇ ਘਰ ਥੋੜੀ ਛੇਤੀ ਚਾਹ ਬਣ ਗਈ ਕਿਉਂਕਿ ਥੱਲੇ ਮਜ਼ਦੂਰ ਲੱਗੇ ਹੋਏ ਆ ਵਰਕਸ਼ਾਪ ਦਾ ਕੰਮ ਚੱਲ ਰਿਹਾ ਆ ਤਾਂ ਕਰਕੇ ਫਿਰ ਉਹਨਾਂ ਨੂੰ ਵੀ ਚਾਹ ਦੇਣੀ ਸੀ ਕਿਉਂਕਿ ਤੁਹਾਨੂੰ ਪਤਾ ਹੀ ਆ ਸਰਦੀਆਂ ਦਾ ਟਾਈਮ ਹੈ ਨੇਰਾ ਛੇਤੀ ਪੈ ਜਾਂਦਾ ਮਜ਼ਦੂਰ ਛੇਤੀ ਛੁੱਟੀ ਕਰਕੇ ਭੱਜ ਜਾਂਦੇ ਆ ਤਾਂ ਕਰਕੇ ਤਾਂ ਚਾਹ ਪੀ ਲਈਏ ਫਿਰ ਆਪਾਂ ਸੋਚਦੇ ਹਾਂ ਆਪਾਂ ਕੀ ਬਣਾਉਣਾ ਆਪਾਂ ਅੱਜ ਕੋਈ ਵਧੀਆ ਜੀ ਚੀਜ਼ ਬਣਾਉਂਦੇ ਹਾਂ ਕੁਛ ਵਧੀਆ ਜਿਹਾ ਬਣਾਉਣ ਦਾ ਸੋਚ ਰਹੇ ਹਾਂ ਵਧੀਆ ਵਧੀਆ ਬਣਾਉਂਦੇ ਹਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਫਿਰ ਤੁਸੀਂ ਆਪਣੇ ਘਰ ਬਣਾਓ ਇੰਜੋਏ ਕਰੋ ਇਹ ਤੰਗੀ ਮੈਂ ਖਾ ਲਈ ਮੇਰੀ ਚਾਹ 'ਚ ਡਾਕਾ ਮਾਰ ਲਿਆ ਇਹਨਾਂ ਨੇ ਇੱਦਾਂ ਆ ਗਏ ਇਤਨਾ ਸਾ ਫੈਨ ਤੋਂ ਖਾ ਲਿਓ ਤੁਸੀਂ ਵੱਡਾ ਖਾਓ ਤੁਹਾਨੂੰ ਕਿੰਨੇ ਮਨਾ ਕੀਤਾ ਬੋਲੋ ਮੇਰੇ ਹਾਂ ਮੇਰੇ ਸੰਸਕਾਰੋਂ ਨੇ ਹੈ ਮੰਮੀ ਮੇਰੇ ਮੋਟਾਪੇ ਨੇ मुझे रोक रखा है जंजीरों में बांध रखा है बेड़ियों में बेड़ियों में जिस दिन पार सी ना छोले भटूरे का लंगर सी मम्मी ने कितने टाइम बाद खाधे गए मम्मी कहंदे बड़ा ही मजा आया बड़े टाइम बाद खाधे सी मम्मी कहंदी मैं उन्हें क्या मेनू तू करा रहे लिया के दे दो खाने हैं लेकिन खाने करा रहे पता नहीं कितने टाइम बाद खाए मम्मी उसके बाद बड़ा ही मजा आया जसमीत मैनू खा के बड़ा ही मजा आया ਬੜੀ ਸਵਾਦ ਆਇਆ ਸੀ ਸੱਚੀ ਸਵਾਦ ਆਇਆ ਸੀ ਬ੍ਰੈਡ ਪਕੌੜੇ ਵੀ ਮੈਨੂੰ ਬੜੇ ਸਵਾਦ ਲੱਗੇ ਸੀ ਬ੍ਰੈਡ ਪਕੌੜੇ ਤੇ ਵੈਸੇ ਮੇਰੇ ਫੇਵਰੇਟ ਹੈ ਹਾਂ ਪਰ ਬਾਅਦ ਫਿਰ ਜੋ ਪਰ ਬਾਅਦ ਫਿਰ ਜੋ ਬ੍ਰੈਡ ਪਕੌੜੇ ਤੇ ਚਾਹ ਦਾ ਲੰਗਰ ਸੀਗਾ ਦੋ ਖਾਈ ਸੀ ਮੈਂ ਝੂਠ ਨਹੀਂ ਬੋਲਤੀ ਝੂਠ ਨਾ ਬੋਲੂ ਝੂਠ ਨਾ ਬੋਲੂ ਮੈਨੇ ਦੋ ਖਾਏ ਤੇ ਬੜਾ ਸਵਾਦ ਤੇ ਬੜਾ ਹੀ ਮਜ਼ਾ ਮੈਂ ਖਾਏ ਵੀ ਮੈਨੇ ਆਰਾਮ ਆਰਾਮ ਸੇ ਮਜ਼ੇ ਲੈ ਲੈ ਕੇ ਛੋਟੇ ਛੋਟੇ ਪਾਈ ਦੀ ਹੈ ਨਾ ਨੋਨੂ ਉੱਠ ਗਈ ਜੀ ਸਾਡੀ ਲਾਲ ਪਰੀ ਸਾਡੀ ਲਾਲ ਪਰੀ ਉੱਠ ਗਈ ਅਰਨਾਜ਼ ਲਾਲ ਚੜੀ ਮੈਦਾਨ ਖੜੀ ਕਿਆ ਖੂਬ ਲੜੀ ਕਿਆ ਖੂਬ ਲੜੀ ਸਾਡਾ ਬਲਬ ਅੱਖਾਂ ਮਾਰਦਾ ਪਿਆ ਏ ਹਮ ਦਿਲ ਸੇ ਗਏ ਹਮ ਜਾਂ ਸੇ ਗਏ ਦਿਨ ਕਾਲ ਨਣੀ ਔਰ ਬਹੁਤ ਬਣੀ ਨਹੀਂ ਨਹੀਂ ਆਪ ਫੇਲ ਹੋ ਗਏ ਨਹੀਂ ਗਾਣਾ ਨਹੀਂ ਆਇਆ ਆਪਕੋ ਤਭੀ ਤੋ ਯੂ ਆਰ ਫੇਲ ਮਿਣ ਮਿਣ ਕਰਕੇ ਵਿੱਚ ਲਾਲ ਚੜੀ ਮੈਦਾਨ ਖੜੀ ਕਿਆ ਖੂਬ ਲੜੀ ਕਿਆ ਖੂਬ ਅਰੂ ਹਮ ਦਿਲ ਸੇ ਅਰੂ ਹਮ ਜਾਂ ਸੇ ਗਏ ਬੋਲੇ ਸੋਨਿਹਾਲ ਬੋਲ ਦੇ ਚਾਚੀ ਚਾਚੀ ਕਾ ਵਾਹਿਗੁਰੂ ਵੀ ਬੋਲਦੀ ਹੈ ਦੇਖੋ ਵਾਹਿਗੁਰੂ ਅਰੂ ਵਾਹਿਗੁਰੂ ਬੋਲ ਵਾਹਿਗੁਰੂ ਜੀ ਵਾਹਿਗੁਰੂ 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 ਵਾਹ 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 ਕਰਦੀ ਆ ਚਾਹ ਵੀ ਨਹੀਂ ਹੈ ਭਈਆ ਨੂੰ ਵੀ ਚਾਹ ਦੋ ਬਈ ਚਾਹ ਵੀ ਨਹੀਂ ਹੈ ਬੱਤੀ ਆ ਰਹੀ ਹੈ ਵੀ ਉਦਾਂ ਹੀ ਕਰ ਰਿਹਾ ਅੱਖਾਂ ਬੰਦ ਉਹ ਦੇਖੋ ਸਾਰੇ ਬਲਬ ਥੋੜੀ ਜਾਣ ਵਾਲੇ ਆ ਸਾਡੇ ਘਰ ਦੇ ਐਡਾ ਲਾਈਟ ਐਡੀ ਮੈਂ ਪਿੱਛੋਂ ਹਿੱਲ ਰਹੀ ਹੈ ਫ੍ਰਿਜ ਬੰਦ ਕਰ ਦੇ ਜਸ ਫ੍ਰਿਜ ਦੀ ਵੀ ਲਾਈਟ ਹੈ ਫ੍ਰਿਜ ਫੂਕੇ ਨਵਾਂ ਵੀ ਪੈਸੇ ਨਹੀਂ ਹੈਗੇ ਨਵਾਂ ਲਿਓ ਹਾਂ ਫ੍ਰਿਜ 'ਚ ਲਾਈਟ ਹੀ ਨਹੀਂ ਹੈਗੀ ਬੰਦ ਕਰ ਦਿੰਦੇ ਆ मम्मी बनी थी 2 साल पहले बस 2 साल पहले मम्मी बनी नहीं उससे पहले आपकी नूह बनी 4 साल पहले तो बीवी बनी सबसे पहले मैं बेटी बनी ठीक है उसके बाद मेरी शादी हो गई फिर मैं बीवी बनी फिर मैं ताड़ी नूह बनी उसके बाद बनी ननद बनी ना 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 हाँ सॉरी मेरी शादी से पहले मैं ननद पहले मैं बेटी बनी फिर मैं ननद बनी फिर मैं बीवी बनी फिर मैं ताड़ी नूह बनी फिर मैं मम्मी बनी हूँ मैं जेठानी भी बनागी भाभी बनी फिर मैं थोड़े टाइम बाद जेठानी बनागी फिर मैं वाला गाना गावांगी लो चली मैं अपने देवर की बारात लेके ताई बनूंगी चाची नहीं बनूंगी किसी की चाची भी हुई बच्चों की कजन भैन भरावा दे इन्हां दे रियल में चाची नहीं बनी मामी भी बनी मैं मामी भी बनी एक जसमीत कितने सारे रिश्ते भुआ भी बन गई भुआ भी बन गई मैं
नहीं जो हरजीत का विआह आएगा फिर मैं ओवर लगाने पर डांस करूँगी। लो चली मैं अपने देवर की बारात लेके, लो चली मैं तुंग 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 तुंग। ये डांस करूंगी इस गाने में, है ना। तो सारे भी जो भी हरजीत का विआह आएगा देख मैं इस गाने पर डांस जरूर करना, याद रहेगा। ठीक है, याद रहेगा। लॉक कर दो। हाँ लॉक कर दो। नहीं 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 फिर मैं इतने नच लगी तैयार होके, नहीं फिर मैं इतने नच लगी कोई गल नहीं, नच तो लाएंगी ना मम्मी। ऐदा किदा कर लेगा साडे बिना विआह, असि बोलेंगे सानू बार बुला जे बार करना है ते असि बार आवांगे फिर विआह होएगा। नहीं हम ऐदा थोड़े होया सी मुंह ओदा ਸਾਡੇ ਸਾਹਮਣੇ ਵੇੜੇ ਚ ਨਾ ਸਾਹਮਣੇ ਰਹਿੰਦੇ ਆ ਤੇ ਇਹਨਾਂ ਦੇ ਸੱਪ ਨਿਕਲੇ ਆ ਨਾ। ਹਾਂ ਹਰਜੀ ਦੇਖਣ ਗਿਆ ਸਪੈਸ਼ਲ ਹੋਰ ਐਡਾ ਲੰਬਾ। ਤੁਸੀਂ ਦੇਖਿਆ? ਹਾਂ ਕ੍ਰੀਮ ਜਿਹਾ ਕਲਰ ਦਾ ਉਹ ਖੜੇ ਆ ਕਾਨੀ ਹੁਣ ਲਾਲ ਟੀ-ਸ਼ਰਟ ਵਾਲਾ ਬੰਦਾ ਉਹ ਤੇ ਇੱਧਰ ਗਿਆ ਨਾ। ਚਲੋ ਟਾਟਾ ਆਪਾਂ ਚੱਲੇ ਆ ਹੁਣ ਛਾਤੇ 6:30 ਹੋ ਰਿਹਾ ਦੇਖੋ 6:30 ਵਜੇ ਕਿੰਨਾ ਨੇਰਾ ਪੈ ਗਿਆ ਨਹੀਂ ਤੇ ਬਹੁਤ ਚਾਨਣਾ ਹੁੰਦਾ ਕੋਣ ਪਤਾ ਨਹੀਂ ਕੌਣ ਤੇ ਆਪਣਾ ਜਿਹੜਾ ਅਰਨਾਲ ਦੇ ਟੋਏ ਹੈ ਉਹ ਵੀ ਉੱਪਰ ਜਿੱਦਾਂ ਛੱਡੇ ਹੋਏ ਸੀ ਬਟ ਤੋਂ ਪਹਿਲੇ ਅੱਜ ਉਹ ਵੀ ਲੈ ਆਈਏ ਥੱਲੇ ਤੇ ਇਹਦੀਆਂ ਗੱਡੀਆਂ ਵੀ ਲੈ ਟਾਈ ਟਾਈ ਮੰਮੀ ਵੀ ਆ ਰਹੀ ਹੈ ਚਲੋ ਤੇ ਇਹਦੀਆਂ ਗੱਡੀਆਂ ਵੀ ਲੈ ਆਈਏ ਤੇ ਥੋੜ੍ਹੇ ਜਿਹੇ ਆਪਣੇ ਕੱਪੜੇ ਵੀ ਆ ਜਿਹੜੇ ਦਿੱਲੀ ਤੋਂ ਆਏ ਸੀ ਉਹ ਅਨਪੈਕ ਨਹੀਂ ਕੀਤੇ ਸੀ ਉਹ ਥੱਲੇ ਵੀ ਲੈ ਆਈਏ ਉਹਨਾਂ 'ਚੋਂ ਆਪਾਂ ਕੱਪੜੇ ਕੱਢਣੇ ਆ ਜਿਹੜੇ ਪਾਣੇ ਆ ਉਹ ਕੱਢ ਕੇ ਫਿਰ ਉਹਨੂੰ ਸਟੋਰ ਰੂਮ 'ਚ ਪਹੁੰਚਾ ਦਾਂਗੇ। लड़ियां भी उतार दी जल्दी आंदा है नी जलाइया ही नहीं। हां चार एक कह रही ना। हाँ की हुआ दिया पे उ लाइट ही नहीं जलिया है पिछली बार वालिया जल रही ने इस बार जड़िया लिया जलिया ही नहीं। चलो कोई नहीं चलो अपना काम किया जा आ जा तेन साइकिल कट के दवा आ जा हूँ थले ला के जावे साइकिल चलाई ओ देखते छोटी राइडर मम्मी दिवाली दे स्काई शो तक इतने पया जेडे उड़ाए सी दिए भी पे मम्मी तानू पता मैं वीडियो देखी सी दिए साफ हो जाते हैं मतलब आप रीयूज कर सकते हैं दिए का तो असि सुट दें फिर अगले साल नवे लिया अगर तानू कुछ पता है दिए साफ हो जाते हैं मैं भूल गई मैं कितने देखा सी अगर साफ हो जाते हैं रीयूज का कुछ है ऑप्शन का दसो वैसे अदरवाइज आप नवे ला ही लें देखो साढ़े निके निके किन्ने सारे नींबू ए वे नहीं होंगे पर थोड़े जे वे होंगे ज्यादा वे नहीं होंगे। हाँ रस काफी होंगे बहुत सारे लगे निके निके। मम्मी ने बूहा खोल लिया है मैं छिपकलियां तो डरती सी ता मैं खोलिया नहीं छिपकलियां होंदियां ए स्टोर रूम च काफी सारा समान आ गया क्योंकि थले शॉप का समान काफी रखता है सनीता सारा खाली सी जशन नु ही बुलावा जशन नु आ गया थालियां कर दे भरावा तू ही रखिया सी साडे तो चढ़ नहीं होना ओही थालियां नीलियां जेड़ियां रखियां सी ओ काट दे साडे तो चढ़ अरे चो कपड़े कढ़ने आरू दी राइडर भी काट दी राइडर और एच ना कपड़े पए आ दोनों थालियां च एरी राइडर साइकिल भी आ दी साइकिल किथे रखी सी साइकिल हो रही मम्मी दोनों चलांदी है यार बस साइकिल भी दे तर जा थले ਆਰੂ ਆਪਣੀ ਆ ਟੋਕਰੀ ਦੇ ਦੇ ਨਾ ਬਾਹਰ ਕੱਢਣੀ ਆ ਟੋਕਰੀ ਦੇ ਦੇ ਇਹਦੇ ਟੋਏ ਥੱਲੇ ਲੱਕ ਕੇ ਜਾਣੇ ਖਲੋਣਾ ਨਾ ਇਹ ਤਾਂ ਕੀਤਾ ਹਾਂ ਇਹ ਦੇਖੀ ਲੋਨੇ ਆ ਨਾ ਇਹਦੇ ਚ ਚਲੋ ਬਈ ਤੁਸੀਂ ਬਾਹਰ ਚਲੋ ਇਹਦੇ ਚ ਤਾਂ ਮੰਮੀ ਕੋ ਸਰੂ ਦੇ ਕੱਪੜੇ ਵੀ ਆ ਗਰਮੀਆਂ ਦੇ ਜਿਹੜੇ ਹੁਣ ਨਹੀਂ ਪਾਣੇ ਇਹਦੇ ਕੋਲੋਂ ਕਾਟਰ ਵੀ ਉਤਰਵਾ ਲਾ ਕੱਲ ਮੈਂ ਕੱਪੜੇ ਕਰਕੇ ਖਾਲੀ ਕਰਕੇ ਫਿਰ ਥੱਲੇ ਲੈ ਜਾਵਾਂਗੀ ਉਹ ਥੱਲੇ ਹਾਂ ਤੇ ਕੱਪੜੇ ਤਾਂ ਕੱਢਨੇ ਆ ਨਾ ਓਹ ਹੋ ਇਹ ਹੋ ਰਹੀ ਹੈ ਯਹਾਂ ਪੇ ਜਦੋਂ ਜਹਿਰ
ਚੰਗੀ ਤਰ੍ਹਾਂ ਪਾ ਕੇ ਬਿਲਕੁਲ ਖਾਲੀ ਸੀਗਾ ਦੇਖੋ ਜੀ ਉਹਨੇ ਕਾਰਟੇਜ ਦਾ ਸਾਰਾ ਸਮਾਨ ਤੇ ਹੁਣ ਉੱਥੇ ਆਰਾਮ ਦੇ ਨਾਲ ਟਕਾਈ ਹੈ ਸਾਰਾ ਸਮਾਨ ਇਹਦੀ ਜਗ੍ਹਾ ਛੱਡਣੀ ਆ ਨਾ ਕੱਲ ਵਾਪਸ ਪਹੁੰਚਾਣਾ ਹੈ ਉਹਨੂੰ ਉੱਪਰ ਰੱਖਦੀ ਨਾ ਇਹਨਾਂ ਦੇ ਚੱਲ ਇਹ ਡੱਬਿਆਂ ਦੇ ਉੱਪਰ ਰੱਖਦੀ ਨਾ ਬਾਅਦ ਚੋਂ ਜਸ਼ਨ ਜਲਦੀ ਜਲਦੀ ਕਰੋ ਆ ਦੇਖੋ ਕਾਰਟੇਜ ਅਜੇ ਚੱਕੇ ਹੋਏ ਸੀ ਅਨਾਜ ਦੇ ਕੱਪੜੇ ਬੱਚੇ ਲਈ ਸਰਦੀ ਆ ਗਈ ਆ ਹੁਣ ਬੱਚੇ ਦੇ ਕੱਪੜੇ ਤਾਂ ਕੱਢਣੇ ਹੀ ਆ ਨਾ ਹੈ ਕੀ ਕਰਨੇ ਆ ਬੱਚੇ ਦੇ ਕੱਪੜੇ ਤਾਂ ਕੱਢਣੇ ਹੀ ਆ ਬੱਚੇ ਦੇ ਕੱਪੜੇ ਕਰਨੇ ਆ ਅਨਾਜ ਦੇ ਨਹੀਂ ਕਰਨੇ ਕਿੰਨੇ ਬੱਚੇ ਸਾਡੇ ਹਾਂ ਬੱਚਾ ਹੈ ਬੱਚੇ ਨਹੀਂ ਹੈਗੇ ਸਾਡੇ ਇੱਕੋ ਹੀ ਬੱਚਾ ਹੈ ਜੇ ਇੱਕੋ ਹੀ ਇਹ ਕਹਿ ਰਹੇ ਬੱਚੇ ਮੈਂ ਕਿਹਾ ਪਤਾ ਨਹੀਂ ਕਿੰਨੇ ਬੱਚੇ ਆ ਤੂਫਾਨ ਸਾਡਾ ਬਸ ਇਹ ਰੱਖਣੇ ਅੰਦਰ ਚਲੋ ਬਾਕੀ ਦਾ ਸਮਾਨ ਵਿੱਚ ਮੇ ਰੱਖੋ ਭਾਈ ਸਾਹਿਬ ਕਿੱਥੇ ਚੱਲੀ ਹੈ ਹੈ ਆ ਨਾ ਥੱਲੇ ਉਤਰ ਰਹੀ ਸੀ ਮੈਂ ਕਿਹਾ ਲੀਜ਼ਰਡ ਆਈ ਇੱਥੋਂ ਆ ਕੇ ਪਿੱਛੋਂ ਘੁੰਮ ਕੇ ਭੱਜ ਕੇ ਸਾਈਕਲ ਲਾ ਕੇ ਇੱਥੇ ਆ ਗਈ ਹੁਣ ਸਾਈਕਲ ਤੇ ਜਾਣਾ ਹੈ ਚਲੋ ਬਈ ਆਪਣਾ ਤਾਮ ਜਾਮ ਅਸੀਂ ਕੱਢ ਲਿਆ ਥੱਲੇ ਲੈ ਕੇ ਚੱਲੇ ਹਾਂ ਨਵਾਂ ਸਕੂਟਰ ਆ ਗਿਆ ਇਤਨੇ ਹੁਣ ਉੱਤੇ ਦਿੱਲੀ ਜਾਏਗਾ ਪਤਾ ਸਕੂਟਰ ਨਹੀਂ ਅਜੇ ਖੋਲ ਕੇ ਦੇਣਾ ਥੋੜਾ ਟਾਈਮ ਰੁੱਕ ਕੇ ਸਾਲ ਨਾਲ ਪਹਿਲਾਂ ਇਹ ਪੁੱਛੇਗਾ ਹਾਂ ਕਿ ਲਾਈਟ ਤੇ ਇੱਥੇ ਮੈਂ ਲਈ ਸ਼ਾਮ ਦੇ ਮੈਂ ਆਇਆ ਘਰ ਦੇ ਭੁੱਖ ਲੱਗੀ ਕਾਨਫਰੈਂਸ ਪਾਤੇ ਨਾਲ ਐ ਵੇਖੋ ਐ ਵੀ ਖਾ ਰਹੀ ਹੈ ਕਾਨਫਰੈਂਸ ਮੂੰਹ ਵੇਖੋ ਕਿੱਦਾਂ ਲਪੇਟਦੀ ਆ ਐ ਕਿੱਥੋਂ ਲਪੇਟ ਕੇ ਆਉਂਦੀ ਆ ਇਦਾਂ ਗੰਦੇ ਮੰਦੇ ਹੱਥ ਲਾਉਂਦੀ ਇੰਨਾ ਇੰਨਾ ਇਹਦਾ ਮੂੰਹ ਸਾਫ਼ ਕਰੀਦਾ ਮੂੰਹ ਸਾਫ਼ ਕਰੀਦਾ ਇਹਦਾ ਫਿਰ ਲਪੇਟ ਲੈਂਦੀ ਕਿਤੇ ਖਾਣ ਲੱਗੀ ਹੋਈ ਆ ਕੰਪਲੈਕਸ ਆ ਰਹੇ ਹੋ ਇਹ ਕੰਪਲੈਕਸ ਹੈ ਅਰੂ ਦੀ ਚੀਜ਼ੀ ਆ ਫਾਈਨਲੀ ਬਲਬ ਆ ਚੁੱਕਾ ਜਸਮੀਤ ਕੌਰ ਇਹਨੇ ਦਿਨ ਦੀ ਰੋਲਾ ਪਾਈ ਜਾਂਦੀ ਸੀ ਬਲਬ ਕਿਉਂਕਿ ਮੈਂ ਨਹਿਰੇ ਚ ਨਹੀਂ ਸੋ ਸਕਦੀ ਇੱਕਦਮ ਕਿਉਂਕਿ ਆਪਾਂ ਬਾਹਰ ਦੀ ਵੀ ਲਾਈਟਾਂ ਬੰਦ ਕਰ ਦੇਣੇ ਆ ਐਵੇਂ ਕਮਰੇ ਦੀ ਵੀ ਤੇ ਮੈਂ ਨਹਿਰੇ ਚ ਨਹੀਂ ਸੋ ਸਕਦੀ ਮੈਨੂੰ ਕਮਰੇ ਚ ਲਾਈਟ ਚਾਹੀਦੀ ਆ ਸਾਡਾ ਲਾਟੂ ਹੋ ਗਿਆ ਸੀ ਖਰਾਬ ਪੀਲੇ ਰੰਗ ਦਾ ਕਿਉਂ ਲਿਆਇਆ ਚਿੱਟਾ ਸਿਗਾ ਨਹੀਂ ਮੈਂ ਕਿਹਾ ਕੋਈ ਤਾਂ ਦੇ ਨਾ ਲੈ ਕੇ ਗਿਆ ਫਿਰ ਮੇਰੀ ਬੋਟੀ ਬੋਲਦੇ ਹਾਂ ਜੀ ਭਾਈ ਇਹ ਦੂ ਤੁਮ ਲੈ ਕੇ ਆਏ ਸੀ ਨਹੀਂ ਹਾਂਜੀ थलो खत्म नहीं हो रही जानी मुंह ही टक लिया बेचारे ने लो जी आप अज बनाया रेड बस का मजेदार पापा नु पा के दे दिए थोड़ा जा ਜੀਤ ਸਿੰਘ ਜਿਹੜਾ ਬਾਹਰ ਗਏ ਹੋਏ ਆ ਉਹਨਾਂ ਨੂੰ ਕਾਲ ਕਰਕੇ ਬੁਲਾ ਲਈ ਕਿ ਆ ਕੇ ਖਾ ਲਓ ਮਜ਼ੇਦਾਰ ਚੀਜ਼ਾਂ ਬਣ ਗਈਆਂ ਨੇ ਥੋੜੀ ਸੀ ਚੀਜ਼ ਹਮ ਛਿੜਕ ਦੇਤੇ ਹੈ ਤੁਸੀਂ ਵੀ ਆਪਣੇ ਰਿਵਿਊ ਦਿਓ ਸਵਾਦ ਬਣਿਆ ਰੈਡ ਸੌਸ ਪਾਸਤਾ ਹੈ ਇਹ ਤੁਹਾਨੂੰ ਪਤਾ ਹੀ ਰਹਿਤਾ ਨਾ ਵਾਪੇ ਪੀਜ਼ਾ ਸਟੇਸ਼ਨ ਦਾ ਸਵਾਦ ਬਣਿਆ ਪਾਣੀ ਦੇ ਦਿਓ ਬਸ ਇਹਨਾਂ ਨੂੰ ਤੇ ਖਾਣਾ ਬਾਅਦ ਚ ਦਿਓ ਪਾਣੀ ਦੇ ਦਿਓ ਪਹਿਲੇ ਹਾਂਜੀ ਯਮ ਯਮ ਪਾਪਾ ਕਹਿ ਰਹੀ ਹੈ ਐ ਯਮ ਯਮ ਨਹੀਂ ਇਹਨੂੰ ਵੀ ਹਾਂ ਇਹਨਾਂ ਲੋਕਾਂ ਨੇ ਐਡਾ ਰਜਾਤਾ ਇਸ ਪਾਸੇ ਤੇ ਤੁਸੀਂ ਤਾਂ ਨੇ ਮਾਰਦੇ ਰਹਿੰਦੇ ਨੇ ਮੈਨੂੰ ਕੁਝ ਖਾਣ ਨਹੀਂ ਦਿੰਦੀ ਕਿੱਦਾਂ ਦੁਬਾਰਾ ਕਰੀ ਕਿੱਦਾਂ ਦੁਬਾਰਾ ਕਰੀ ਕਰ ਤੇ ਦਿੱਤਾ ਨਹੀਂ ਹੁਣ ਕਰ ਹੁਣ ਮੈਨੂੰ ਕੁਝ ਖਾਣ ਨਹੀਂ ਦਿੰਦੀ ਮੈਨੂੰ ਪੁੱਛਦੀ ਨਹੀਂ ਅੱਛਾ ਤੂੰ ਮੇਰਾ ਸ਼ੋਨੀ ਜੀ ਬੀਵੀ ਹੈ ਠੀਕ ਹੈ ਹਾਂ ਜੇ ਹੁਣ ਬੋਲਿਆ ਨਾ ਮੈਨੂੰ ਖਵਾ ਬੇਲਾ ਦਿਖਾਉਂਦੀ ਘਰ ਵਾਲੇ ਨੂੰ ਦੱਸਾਂ ਤੈਨੂੰ ਮੈਂ ਮੰਮੀ ਤੇਰੇ ਇੱਕ ਮੁੰਡੇ ਨੂੰ ਬੇਲਾ ਦਿਖਾਉਂਦੀ ਹੈ ਫਿਰ ਕੀ ਹੋਇਆ ਹਾਂ ਫਿਰ ਕੀ ਹੋਇਆ ਸਵਾ 11 ਹੋਣ ਵਾਲੇ ਆ ਤੇ ਜੀਤ ਔਰ ਹਰਜੀਤ ਥੱਲੇ ਹੈਗੇ ਆ ਉਹਨਾਂ ਨੂੰ ਤਾਂ ਲੱਗਣਾ ਹੈ ਟਾਈਮ ਤੇ ਆਪਾਂ ਸੋਚਿਆ ਕਿ ਆਪਾਂ ਵਲੌਗ ਐਂਡ ਕਰ ਦਈਏ ਮੰਮੀ ਔਰ ਨਾਜ਼ ਨੂੰ ਸਵਾ ਰਹੇ ਆ ਪਾਪਾ ਬਾਹਰ ਗੈਲਰੀ 'ਚ ਟਹਿਲ ਰਹੇ ਆ ਤੇ ਦੋ ਚਾਰ ਵਲੌਗਸ ਪਹਿਲੇ ਨਾ ਕੁਐਸਚਨ ਆਇਆ ਸੀਗਾ ਕਿ ਜਿਹੜੇ ਹੀਨਾ ਦੀਦੀ ਬਾਹਰ ਗਏ ਆ ਨਾ ਕੈਨੇਡਾ ਉਹ ਕਿਸ ਬੇਸ 'ਤੇ ਗਏ ਆ ਕਿ ਉਹਨਾਂ ਨੇ ਆਈਲਸ ਕੀਤੀ ਆ ਅਤੇ ਜਿੱਦਾਂ ਅਸੀਂ ਪਹਿਲੇ ਵੀ ਦੱਸਿਆ ਸੀਗਾ ਦੀਦੀ ਸਟੱਡੀ ਬੇਸ 'ਤੇ ਬਾਹਰ ਗਏ ਆ ਅਤੇ ਹਾਂਜੀ ਉਹ ਆਇਲਸ ਕਰਕੇ ਬਾਹਰ ਗਏ ਆ ਬਾਕੀ ਇੱਕ ਏਜ ਦਾ ਵੀ ਪੁੱਛਿਆ ਸੀ ਏਜ ਤਾਂ ਦੇਖੋ ਲੇਡੀਜ਼ ਦੀ ਏਜ ਨਹੀਂ ਪੁੱਛੀ ਜਾਂਦੀ ਉਹ ਸਾਨੂੰ ਮਨਾ ਆ ਦੱਸਣਾ ਪਰ ਨੋਰਮਲ ਏਜ ਹੈ ਜਿੰਨੀ ਇੱਕ ਲੇਡੀ ਦੀ ਹੋਣੀ ਚਾਹੀਦੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਉਹਨਾਂ ਦੀ ਡਾਟਰ ਵੀ ਆ ਇੱਕ ਹੈ ਨਾ ਹੁਣ ਮੈਰਿਡ ਵੀ ਨੇ ਡਾਟਰ ਵੀ ਆ ਸੋ ਬਾਕੀ ਏਜ ਦਾ ਕੁਛ ਨਹੀਂ ਹੁੰਦਾ ਤੁਹਾਡਾ ਏਜੰਟ ਵਧੀਆ ਹੋਣਾ ਚਾਹੀਦਾ ਜਿਹੜਾ ਤੁਹਾਨੂੰ ਭੇਜ ਰਿਹਾ ਹੈ ਨਾ ਸੋ ਸਭ ਕੁਛ ਪੋਸੀਬਲ ਹੋ ਜਾਂਦਾ ਟਰੱਸਟਵਰਥੀ ਹੋਣਾ ਚਾਹੀਦਾ ਇੱਕ ਵਧੀਆ ਇਨਸਾਨ ਹੋਣਾ ਚਾਹੀਦਾ ਨਹੀਂ ਤਾਂ ਅੱਜ ਕੱਲ੍ਹ ਬਹੁਤ ਸਾਰੇ ਇੱਦਾਂ ਏਜੰਟਸ ਹੈਗੇ ਆ ਕਿ ਜਿਹੜੇ ਪੈਸਾ ਲੈ ਕੇ ਹੈ ਨਾ ਧੋਖਾਧੜੀ ਕਰਕੇ ਭੱਜ ਜਾਂਦੇ ਆ ਸੋ ਦੀਦੀ ਸਟੱਡੀ ਬੇਸ 'ਤੇ ਗਏ ਆ ਔਰ ਆਈਲਸ ਕਰਕੇ ਗਏ ਆ ਅਤੇ ਇਸ ਟਾਈਮ ਉਹ ਜੇ ਬਾਹਰ ਆਪਣੇ ਮਤਲਬ ਕਾਲਜ ਵੀ ਜਾਂਦੇ ਆ ਹੈ ਨਾ ਅਤੇ ਫਿਲਹਾਲ ਤੋਂ ਅਜੇ ਉਹ ਜੋਬ ਲੱਭ ਰਹੇ ਨੇ
ਹਜੇ ਉੱਥੇ ਜੋਬ ਦੀ ਗੱਲ ਬਣੀ ਨਹੀਂ ਆ ਸੋ ਜੋਬ ਲੱਭ ਰਹੇ ਨੇ ਕਾਲਜ ਜਾਂਦੇ ਆ ਪੜ੍ਹਾਈ ਕਰਦੇ ਆ ਬਹੁਤ ਵਧੀਆ ਨੇ ਉੱਥੇ ਰੋਜ਼ ਆਪਣੀ ਗੱਲ ਹੁੰਦੀ ਆ ਅਤੇ ਇੱਕ ਵਾਰੀ ਦੀ ਦਾ ਮੋਰਨਿੰਗ ਕਾਲ ਆਉਂਦਾ ਇੱਕ ਵਾਰੀ ਰਾਤ ਨੂੰ ਆਉਂਦਾ ਜਦੋਂ ਰਾਤ ਨੂੰ ਆਉਂਦਾ ਉੱਥੇ ਮੋਰਨਿੰਗ ਹੋਈ ਹੁੰਦੀ ਆ ਜਦੋਂ ਸਾਡੀ ਮੋਰਨਿੰਗ ਹੁੰਦੀ ਆ ਤਾਂ ਉੱਥੇ ਰਾਤ ਹੋਈ ਹੁੰਦੀ ਆ ਸੋ ਠੀਕ ਨੇ ਸੋ ਹੋਪ ਤੁਹਾਨੂੰ ਆਨਸਰ ਮਿਲ ਗਿਆ ਹੋਏਗਾ ਅਤੇ ਕਿਉਂਕਿ ਇਹ ਕੁਸ਼ਚਨ ਪਹਿਲੇ ਵੀ ਆਇਆ ਸੀ ਇਹ ਕੁਸ਼ਚਨ ਰੀਸੈਂਟਲੀ ਵੀ ਆਇਆ ਸੀ ਇੱਕ ਦੋ ਵਲੋਗ ਪਹਿਲੇ ਹੈ ਨਾ ਕਿ ਉਹਨਾਂ ਨੇ ਬੋਲਿਆ ਸੀਗਾ ਕਿ ਮੇਰਾ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਉਹ ਕਿਵੇਂ ਗਏ ਆ ਸਾਨੂੰ ਆਨਸਰ ਮਿਲ ਗਿਆ ਬਾਕੀ ਵਲੋਗ ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਕਰਿਓ ਲਾਈਕ ਸ਼ੇਅਰ ਕਮੈਂਟ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਮਿਲਦੇ ਹਾਂ ਤੁਹਾਨੂੰ ਨੈਕਸਟ ਮਜ਼ੇਦਾਰ ਵੀਡੀਓ ਦੇ ਨਾਲ ਮੋਰਨਿੰਗ ਬਾਏ ਬਾਏ।